ਹੈਲੋ ਦੋਸਤੋ, ਮੈਂ ਗੁਰਪ੍ਰੀਤ ਸਵਾਗਤ ਕਰਦਾ ਆਪਣੇ YouTube ਚੈਨਲ ਗੁਰੀ ਟੈਕ ਦੇ ਵਿੱਚ। ਅੱਜ ਅਸੀਂ ਇੰਸਟਾਗ੍ਰਾਮ ਬਾਰੇ ਗੱਲ ਕਰਾਂਗੇ। ਤੁਸੀਂ ਇੰਸਟਾਗ੍ਰਾਮ 'ਤੇ ਉੱਤੇ ਕਿੱਦਾਂ ਵੀਡੀਓ ਨੂੰ ਜੋ ਡਾਊਨਲੋਡ ਕਰ ਸਕਦੇ ਹਾਂ। ਰੀਲ ਵਾਲੀ ਵੀਡੀਓ ਮੈਂ ਅਫੀਸ਼ੀਅਲ ਜੋ ਵੀਡੀਓ ਪੇਜ ਉੱਤੇ ਪਈਆਂ ਹੁੰਦੀਆਂ ਉਹਨਾਂ ਦੀ ਗੱਲ ਨਹੀਂ ਕਰ ਰਿਹਾ। ਅਗਰ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਪਲੀਜ਼ ਵੀਡੀਓ ਲਾਈਕ ਕਮੈਂਟ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਬਿਨਾਂ ਕਿਸੇ ਐਪ ਤੋਂ ਅੱਜ ਮੈਂ ਤੁਹਾਨੂੰ ਦੱਸੂੰਗਾ ਕਿ ਅਸੀਂ ਕਿੱਦਾਂ ਜੋ ਰੀਲ 'ਤੇ ਵੀਡੀਓ ਆ ਉਹਨੂੰ ਕਿੱਦਾਂ ਅਸੀਂ ਡਾਊਨਲੋਡ ਕਰ ਸਕਦੇ ਹਾਂ। ਉਹਦੇ ਸਭ ਤੋਂ ਪਹਿਲਾਂ ਆਪਣਾ ਇੰਸਟਾਗ੍ਰਾਮ ਓਪਨ ਕਰੋ। ਇੰਸਟਾਗ੍ਰਾਮ ਓਪਨ ਕਰਨ ਬਾਅਦ ਤੁਸੀਂ ਦੇਖ ਸਕਦੇ ਮੇਰੀ ਪ੍ਰੋਫਾਈਲ ਫੋਲੋ ਜ਼ਰੂਰ ਕਰਿਓ ਅਤੇ ਫੋਲੋ ਬਾਕੀ ਸਾਡੀ ਮਰਜ਼ੀ ਆ ਕਰਨਾ ਨਹੀਂ ਕਰਨਾ। ਅਤੇ ਉਸ ਤੋਂ ਬਾਅਦ ਥੱਲੇ ਆਪਾਂ ਚੱਲਦੇ ਹਾਂ ਰੀਲ 'ਤੇ ਮੈਂ ਕਲਿੱਕ ਕੀਤਾ। ਤੁਸੀਂ ਦੇਖ ਸਕਦੇ ਵੀਡੀਓ ਸ਼ੋਅ ਹੋਣੀਆਂ ਸ਼ੁਰੂ ਹੋ ਗਈਆਂ। ਇੱਥੇ ਦੇਖ ਸਕਦੇ ਲਾਈਕ ਕਮੈਂਟ ਔਰ ਸ਼ੇਅਰ ਦਾ ਆਪਸ਼ਨ ਆ ਰਿਹਾ 3 ਡਾਟ ਦੇ ਨਾਲ, ਜੋ ਸ਼ੇਅਰ ਦਾ ਆਪਸ਼ਨ ਹੁੰਦਾ ਇਹਨੂੰ ਕਲਿੱਕ ਕਰੋ। ਕਲਿੱਕ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹਾਂ, ਚਲੋ ਆਹ ਦੇਖੋ ਐਡ ਪੋਸਟ ਯੂਅਰ ਸਟੋਰੀ। ਇੱਥੇ ਤੁਸੀਂ ਦੇਖ ਸਕਦੇ ਆ ਇਹ ਆਪਸ਼ਨ ਤੁਹਾਨੂੰ ਦਿਖਾਈ ਦੇਊਗਾ। ਇਹਦੇ 'ਤੇ ਕਲਿੱਕ ਕਰੋ। ਇਸ 'ਤੇ ਕਲਿੱਕ ਕਰਨ ਬਾਅਦ ਥੋੜ੍ਹਾ ਟਾਈਮ ਲੱਗੂਗਾ, ਲੋਡਿੰਗ ਹੋਊਗੀ। ਲੋਡਿੰਗ ਹੋਣ ਤੋਂ ਬਾਅਦ ਤੁਸੀਂ ਨੈਕਸਟ ਸਟੈਪ 'ਤੇ ਪਹੁੰਚ ਜਾਓਗੇ। ਤੁਸੀਂ ਦੇਖ ਸਕਦੇ ਉੱਪਰ ਤੁਹਾਨੂੰ ਡਾਊਨਲੋਡ ਦਾ ਆਪਸ਼ਨ ਦਿਖਾਈ ਦੇਊਗਾ। ਡਾਊਨਲੋਡ ਕਰਨ ਤੋਂ ਪਹਿਲਾਂ ਵੀਡੀਓ ਨੂੰ ਜ਼ੂਮ ਕਰ ਲਓ, ਆਪਣੇ ਸਕਰੀਨ ਦੇ ਹਿਸਾਬ ਨਾਲ ਐਡਜਸਟ ਕਰ ਲਓ। ਐਡਜਸਟ ਕਰਕੇ ਤੁਸੀਂ ਇਹਨੂੰ ਡਾਊਨਲੋਡ ਕਰ ਸਕਦੇ ਆ। ਜਿੱਦਾਂ ਕਿ ਤੁਸੀਂ ਦੇਖ ਸਕਦੇ ਪ੍ਰੋਸੈਸਿੰਗ ਹੋ ਰਹੀ ਹੈ। ਮੈਂ ਡਾਊਨਲੋਡ 'ਤੇ ਕਲਿੱਕ ਕੀਤਾ ਅਤੇ ਪ੍ਰੋਸੈਸਿੰਗ ਹੋਣੀ ਸਟਾਰਟ ਹੋ ਗਈ ਹੈ। ਇਹਨੂੰ ਥੋੜ੍ਹਾ ਜਿਹਾ ਟਾਈਮ ਲੱਗੂਗਾ। ਅਤੇ ਇਹ ਜੋ ਵੀਡੀਓ ਆ ਮੈਂ ਤੁਹਾਨੂੰ ਆਪਣੇ ਫ਼ੋਨ ਦੀ ਗੈਲਰੀ ਵਿੱਚ ਦਿਖਾਊਂਗਾ। ਤੁਸੀਂ ਉੱਥੋਂ ਦੇਖ ਸਕਦੇ ਜਾ ਕੇ ਕਿ ਮੇਰੀ ਵੀਡੀਓ ਆ ਜੋ ਡਾਊਨਲੋਡ ਹੋ ਚੁੱਕੀ ਆ ਸੋਰੀ। ਤੁਸੀਂ ਦੇਖ ਸਕਦੇ ਵੀਡੀਓ ਆ ਜੋ ਇਸ ਟਾਈਮ ਸਭ ਤੋਂ ਪਹਿਲੇ ਨੰਬਰ ਤੁਹਾਨੂੰ ਦਿਖਾਈ ਦੇ ਰਹੀ ਹੈ। ਰੀਲ ਦੀ ਵੀਡੀਓ ਉੱਪਰ ਰੀਲ ਦਾ ਆਈਕਨ ਵੀ ਆ ਰਿਹਾ ਹੈ। ਅਤੇ ਬਾਕੀ ਜੇ ਤੁਹਾਨੂੰ ਸਾਰਿਆਂ ਨੂੰ ਮੇਰੀ ਵੀਡੀਓ ਵਧੀਆ ਲੱਗੀ ਪਲੀਜ਼ ਵੀਡੀਓ ਨੂੰ ਲਾਈਕ ਕਮੈਂਟ ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ। ਇਹ ਮੈਂ ਪਹਿਲਾਂ ਵੀ ਕਹਿ ਦਿੱਤਾ ਹੈ ਤਾਂ ਪਲੀਜ਼ ਧੰਨਵਾਦ ਤੁਹਾਡਾ ਸਾਰਿਆਂ ਦਾ ਵੀਡੀਓ